ਅੱਜ ਅਧਿਆਕਸ਼ ਪਦ ਦਾ ਜਿਹੜਾ ਹੈ ਸ਼ਪਥ ਹੋਈ ਗਈ ਹੈ, ਕੀ ਲੱਗਦਾ ਕਿ ਇਹ ਆਖਣਾ ਚਾਹਗੇ ਤੁਸੀਂ? ਅੱਜ ਕੋਲਾ 2 ਮਹੀਨੇ ਪਹਿਲਾਂ, 2 ਮਹੀਨੇ 6 ਦਿਨ ਪਹਿਲਾਂ ਇਲੈਕਸ਼ਨ ਹੋਇਆ, ਔਰ ਜਿਹਦੇ 'ਚ ਡੋਗਰਾ ਸਵਾਮੀ ਮਾਨ ਸੰਗਠਨ ਦੇ ਕੈਂਡੀਡੇਟ ਚੌਧਰੀ ਜਿੰਦਰ ਸਿੰਘ ਬੱਬੀ 12 ਵੋਟ ਮਿਲੇ, ਔਰ ਮੈਂ ਪ੍ਰੈਜੀਡੈਂਟ ਦਾ ਇਲੈਕਸ਼ਨ ਜਿੱਤਿਆ। ਅੱਜ 2 ਮਹੀਨੇ ਬਾਅਦ ਸ਼ਪਥ ਹੋਈ ਹੈ ਪ੍ਰੈਜੀਡੈਂਟ ਦੀ। ਮਿਗੀ ਲੱਗਦਾ ਕਿ ਜਿਹੜੀ ਅਨਾਰਕੀ ਕੌਂਸਲ 'ਚ ਪਹਿਲਾਂ ਪੇਦੀ, ਜਿੱਥੇ ਕੋਈ ਕੌਂਸਲਰਾਂ ਦੀ ਕੋਈ ਇੱਜ਼ਤ ਮਾਣ, ਕੋਈ ਕੌਂਸਲਰ ਦੀ ਪੁੱਛ ਮੰਗ, ਕੌਂਸਲਰ ਦੀ ਕਿਸੇ ਕਾਨਫੀਡੈਂਸ ਦੀ ਨਿਹਾਲ ਦਿੱਤਾ ਜਾਂਦਾ, ਮਿਗੀ ਲੱਗਦਾ ਕਿ ਹੁਣ ਜਿਹੜੇ ਪ੍ਰਧਾਨ ਬਣੇ ਨੇ ਸਾਡੇ, ਇਹ ਪੂਰੇ ਕੌਂਸਲਰ ਲਈ ਕਿਹਾ ਅਪੋਜੀਸ਼ਨ ਦੇ, ਕਿਹਾ ਆਪਣੇ ਸਾਡੇ ਡੋਗਰਾ ਸਵਾਮੀ ਮਾਨ ਸੰਗਠਨ ਦੇ ਇਕੱਠੇ ਲਈਏ ਚੜ੍ਹਨ, ਔਰ ਇਸ ਸ਼ਹਿਰ ਦੀ ਬਿਹਤਰੀ ਦਾ ਹੀ ਕੰਮ ਕਰਨ। ਅੱਜ ਸ਼ਹਿਰ 'ਚ ਬੜਾ ਕੰਮ ਕਰਨ ਵਾਲਾ ਪਿਆ ਹੈ, ਗਲੀਆਂ ਦੀ ਹਾਲਤ ਮਾੜੀ ਹੈ, ਨਾਲੀਆਂ ਦੀ ਹਾਲਤ ਮਾੜੀ ਹੈ, ਜਿਹੜੇ ਵੀ ਕੋਈ ਪੈਸੇ ਆਉਂਦੇ ਨੇ ਉਹ ਸਹੀ ਟਿਕਾਣਾ ਨਹੀਂ ਲੱਗਿਆ ਹੋਏ। ਇਹਦੀ ਵਜ੍ਹਾ ਕਰਨਾ ਪਿਛਲੀ ਕੌਂਸਲ ਟੁੱਟੀ ਸੀ। ਤੁਹਾਡਾ ਕੀ ਆਖਣਾ, ਮਤਲਬ ਜਿਹੜੇ ਪਿਛਲੇ ਜਿਹੜੇ ਅਧਿਅਕਸ਼ ਇਹ ਉਹ ਕੰਫੀਡੈਂਸ ਨਾ ਲੈਂਦੇ ਹਨ ਪਾਰਸ਼ਦ? ਮੈਂ ਤੁਹਾਨੂੰ ਸੁਣਾ ਰਿਹਾ ਵੀ 15 ਹੈ ਉਹ, ਅਗਰ ਉਹਨਾਂ 15 ਜੋ 8 ਰਹੀ ਹੈ ਤਾਂ ਕੁਛ ਹੁੰਦਾ, ਕੋਈ ਨਹੀਂ ਹੋਣੀ ਲੋਕਾਂ ਦੀ ਕਾਨਫੀਡੈਂਸ ਹੋ ਪ੍ਰਧਾਨ ਉੱਪਰ, ਆਪਣੀ ਪਾਰਟੀ ਦੀ ਛੱਡੀਏ ਤਾਂ ਸਾਡੀ ਪਾਰਟੀ ਦੀ ਵੋਟ ਪਾਏ ਹੋਣਾ, ਕੁਛ ਨਾ ਕੁਛ ਤਾਂ ਹੈ ਹੀ ਹੋਣਾ ਉੱਥੇ। ਜਿਹੜੇ ਲੋਕਾਂ ਦੀ ਗੁੱਸਾ ਪਾਰਸ਼ਦ ਕੌਂਸਲਰ ਗੁੱਸਾ, ਉਹ ਗੁੱਸਾ ਉਹਨਾਂ ਵੋਟ ਦੇ ਜ਼ਰੀਏ ਕੱਢਿਆ। ਜਿਹੜਾ ਡੈਮੋਕ੍ਰੇਸੀ ਇੱਕ ਸਭ ਨਾਲੋਂ ਵੱਡਾ ਰਾਈਟ ਹੈ ਇਨਸਾਨ ਦਾ। ਕਿਆ ਭਾਜਪਾ ਦੇ ਕੁਛ ਨੇਤਾ ਬੁਖਲਾਈਏ ਦੇ ਇਹ, ਉਹਨੇ ਕਿ ਜਿਹੜੀ ਹੈ ਹਾਰ ਜਿਹੜੀ ਹੈ ਉਹ ਨਹੀਂ ਪਸੰਦ ਆ ਕਰਦੀ ਸੀ, ਉਹਨੇ ਰੁਕਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਸ਼ਪਥ ਨਹੀਂ ਹੋਏ? ਨਹੀਂ ਨਹੀਂ ਮੈਂ ਗੱਲ ਬੁਖਲਾਉਣੇ ਦੀ ਨਹੀਂ ਹੈ, ਤੁਸੀਂ ਸਿਆਣੇ ਬੰਦੇ ਹੋ, ਤੁਸੀਂ ਸਾਰੇ ਮੀਡੀਆ ਦੇ ਲੋਕ ਹੋ, ਸਾਰਾ ਕਵਰ ਕਰਦੇ ਹੋ ਵੀ ਇੱਕ ਪਾਰਟੀ ਦੇ ਲੋਕ ਜਿਹੜੇ ਦੂਜੀ ਪਾਰਟੀ ਕੀ ਵੋਟ ਪਾਉਂਦੇ ਨੇ ਉਹਨੇ ਹੀ ਐਤਮਾਦ ਨਹੀਂ ਹੁੰਦਾ ਆਪਣੇ ਜਿਹੜਾ ਪ੍ਰੈਜੀਡੈਂਟ ਦੀ ਕੁਰਸੀ, ਉਹਨੇ ਨਹੀਂ ਐਤਮਾਦ ਆ। ਔਰ ਬੁਖਲਾਣਾ ਮੈਂ ਨਾ ਜਿਹੜਾ ਡੈਮੋਕ੍ਰੇਸੀ 'ਚ ਇਹਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਵੀ ਜਿਹੜਾ ਪਹਿਲੇ ਵਾਰੀ ਇਲੈਕਸ਼ਨ ਹੋਇਆ ਤਾਂ ਅਸੀਂ 6 ਹੀ ਗਏ, ਅਸੀਂ ਕੋਈ ਕੀਤਾ ਕਿਸੇ ਦੇ ਖਿਲਾਫ ਗੱਲ, ਕੋਈ ਬਾਤ ਹੋਈ ਉਹ ਚਲੇ ਪ੍ਰੈਜੀਡੈਂਟ ਚਲੇ, ਅਸੀਂ ਤਾਂ ਕੋਪਰੇਟ ਕੀਤਾ, ਲੇਕਿਨ ਉਹਦੀ ਤਰਫੋਂ ਕੋਪਰੇਸ਼ਨ ਨਹੀਂ, ਕੌਂਸਲਰ ਦੀ ਬੇਇੱਜ਼ਤੀ ਕਰਨੀ, ਕੌਂਸਲਰ ਦੀ ਇੰਨਾ ਮਤਲਬ ਗਲਤ ਤਰੀਕੇ ਨਾਲ ਦੇਖਣਾ, ਉਹਦੇ ਕੰਮ ਨਹੀਂ ਕਰਨੇ, ਤਾਂ ਇਸੀ ਵਜ੍ਹਾ ਨਾਲ ਫਿਰ ਵੋਟ ਆਫ ਨੋ ਕਾਨਫੀਡੈਂਸ ਹੋਇਆ ਜਿਹੜਾ ਕਿ ਨਹੀਂ ਚੱਲਿਆ। ਲੋਕਾਂ ਤੋਂ ਇਲੈਕਸ਼ਨ ਬਣਾਈਏ ਅਸਤੀਫਾ ਦੇਣਾ ਪਿਆ, ਉਹਦੀ ਪਾਰਟੀ ਨੇ ਅਸਤੀਫਾ ਦਿਆ, ਸਾਨੂੰ ਕੌਣ ਪੁੱਛੇਗਾ? ਲੇਕਿਨ ਅੱਜ ਮਿਗੀ ਲੱਗਦਾ ਹੈ ਕਿ ਅੱਜ ਚੌਧਰੀ ਜਿੰਦਰ ਸਿੰਘ ਬੱਬੀ ਹੋਰ ਬੈਠੇ ਨੇ ਇੱਥੇ ਕੌਂਸਲ 'ਚ ਪ੍ਰੈਜੀਡੈਂਟ ਦੇ ਪਦ ਸ਼ਬਦ ਗ੍ਰਹਿਣ ਕੀਤੀ ਹੈ। ਮਿਗੀ ਲੱਗਦਾ ਕਿ ਇਹ ਪਹਿਲਾਂ ਵੀ ਪ੍ਰੈਜੀਡੈਂਟ ਰਹਿ ਚੁੱਕੇ ਸਨ, ਔਰ ਬਿਹਤਰ ਤਰੀਕੇ ਨਾਲ, ਬਿਹਤਰ ਅੱਛੇ ਤਰੀਕੇ ਨਾਲ ਕੰਮ ਲੰਘਣ ਸਾਰੇ ਕੌਂਸਲ, ਜਿਹਦਾ ਅਸੀਂ ਇੱਕ ਬਾਡੀ ਬਣੀ ਹੁੰਦੀ ਹੈ, ਇੱਕ ਕੌਂਸਲ ਇੱਥੇ ਬਹੀ ਹੁੰਦੇ ਨੇ ਉਹ ਪ੍ਰਧਾਨ, ਤਾਂ ਉਹਦੇ ਤਾਂ ਸਾਰੇ ਕੌਂਸਲਰ ਬਰਾਬਰ, ਔਰ ਡਿਊ ਸ਼ੇਅਰ ਮਿਲਣਾ ਚਾਹੀਦਾ ਕੌਂਸਲਰ ਦੀ। ਕੌਂਸਲਰ ਹੋਣ ਕੇ ਆ ਕੌਂਸਲ, ਜਿਵੇਂ ਪ੍ਰੈਜੀਡੈਂਟ ਜਿੱਤਦਾ ਜਾਂ ਕੌਂਸਲਰ ਜਿੱਤਦਾ, ਅਸੀਂ ਕੌਂਸਲਰ ਨੇ ਹੀ ਪ੍ਰੈਜੀਡੈਂਟ ਬਣਾਉਣਾ ਹੈ, ਲੇਕਿਨ ਕੌਂਸਲਰ ਦੀ ਜਵਾਬਦੇਹੀ ਆਪਣੇ ਵਾਰਡ 'ਚ ਹੈ। ਅਗਰ ਉਹਦੇ ਵਾਰਡ 'ਚ ਕੰਮ ਹੀ ਨਹੀਂ ਹੋਣ ਤਾਂ ਕੌਂਸਲਰ ਕੀ ਫਾਇਦਾ ਉਸ ਕੌਂਸਲਰ ਦਾ? ਇੱਥੇ ਬੜੀਆਂ ਜਾਤੀਆਂ ਹੋਈਆਂ ਨੇ ਪਿੱਛੇ ਕੌਂਸਲ 'ਚ। ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਥੋੜ੍ਹਾ ਜਿਹਾ ਟਾਈਮ ਹੈ, ਔਰ ਚੌਧਰੀ ਜਿੰਦਰ ਸਿੰਘ ਬੱਬੀ ਹੋਰ ਸੁਲਝੇ ਦੇ ਇਨਸਾਨ, ਔਰ ਬੜੇ ਅੱਛੇ ਤਰੀਕੇ ਨਾਲ
ਕੌਂਸਲ ਚਲਾਉਣ ਮੀਡੀਆ ਇਹ ਲੱਗਦਾ ਹੈ।